ਸਰਕਾਰਾਂ ਤਾਂ ਬਸ ਰਾਜਨੀਤੀ ਜਾਣਦੀਆਂ ਨੇ, ਕਦੇ ਲੈਂਦੀਆਂ ਗਰੀਬ ਦੀ ਸਾਰ ਨਹੀਂ। ਆਪਣਾ ਕੰਮ ਬਸ ਇਹਨਾਂ ਦਾ ਲੋਟ ਆ ਜੇ, ਗਰੀਬ ਉੱਤੇ ਪਾਉਂਦੇ ਨੇ ਮਾਰ ਨਵੀਂ। ਉਹ ਬਾਹਰ ਜਾ ਕੇ ਦੇਖੋ ਡਰਾਈਵਰਾਂ ਨੂੰ ਕਿਵੇਂ ਰਾਜਿਆਂ ਵਾਂਗਰ ਜਿਉਂਦੇ ਨੇ, ਤੇ ਇੱਥੇ ਰੋਟੀ ਖਾਣ ਜੋਗੇ ਪੈਸੇ ਨੇ, ਫਿਰ ਵੀ ਇਹਨਾਂ ਤੇ ਹੀ ਪੈਨਲਟੀਆਂ ਪਾਉਂਦੇ ਨੇ। ਉਹ ਉਹਨਾਂ ਤੇ ਵੀ ਕਰੋ ਕਾਰਵਾਈ ਜਿਹੜੇ ਆਣ ਵਿੱਚ ਖਹਿੰਦੇ ਨੇ। ਹਰ ਵਾਰ ਛੋਟੀ ਗੱਡੀ ਵਾਲੇ ਆਣ ਟਰੱਕਾਂ ਵਾਲਿਆਂ ਦੇ ਗਲ ਪੈਂਦੇ ਨੇ, ਕਿਉਂ ਟਰੱਕਾਂ ਵਾਲਿਆਂ ਨੂੰ ਮਾੜਾ ਕਹਿੰਦੇ ਨੇ।